टोल प्लाजा वर्कर यूनियन वालों वड्डे संघर्ष की चेतावनी। कथूनंगल टोल प्लाजा तो पिछले दिन ही हटाए गए कर्मचारी जिन्होंने बाद में बहाल कर दिया गया। यूनियन वालों मांग की गई है कि बहाली के दिन तक तनखाहां अते भत्तियां की अदायगी जी उन्होंने तुरंत की जाए। उन्हां वालों दोष लगाया गया कि बदलाखोरी की नीति तहत कुछ कर्मचारियों दे दूर दुराडे बदलियां कीतियां जा रही हैं, ये तुरंत रोकिया जाण। अते नाल उन्हां वल्लों कहा गया है कि यूनियन के वर्करां नूं डराउण दे लई धारा 107 अते धारा 150 अधीन कथूनंगल थाने विखे कुछ वर्करां ते परचे दर्ज करवाए गए हैं, तुरंत रद्द किए जाण, नहीं तो एक वड्डे संघर्ष की चेतावनी दित्ती गई है यूनियन वल्लों। यूनियन के एक बुलारे ने दस्सिया कि साड़ी यूनियन इकली नहीं, साडे नाल बहुत सारिया किसान जथेबंदियां आ मिलिया हैं अते किसान जथेबंदियों के सहयोग नाल एक वड्डा संघर्ष ਉਲੀਕਾਂਗੇ। ਕਿਹੜੀ ਯੂਨੀਅਨ ਹੈ? ਮੈਂ ਦਰਸ਼ਨ ਸਿੰਘ ਲਾਡੀ, ਸੂਬਾ ਪ੍ਰਧਾਨ ਟੋਲ ਪਲਾਜ਼ਾ ਵਰਕਰ ਯੂਨੀਅਨ ਪੰਜਾਬ। ਮੁੱਦਾ ਜਿਹੜਾ ਹੈਗਾ ਕਥੂਨੰਗਲ ਅਤੇ ਲਦਭਾਵਣਾ ਟੋਲ ਪਲਾਜ਼ਾ ਦੇ ਕਰਮਚਾਰੀਆਂ ਨੇ ਕੁਛ ਦਿਨਾਂ ਪਹਿਲਾਂ ਜਿਹੜਾ ਹੈਗਾ ਇੱਕ ਮੰਗ ਪੱਤਰ ਡੀਸੀ ਸਾਹਿਬ ਅਤੇ ਐਸਡੀਐਮ ਸਾਹਿਬ ਮਜੀਠਾ ਨੂੰ ਦਿੱਤਾ ਸੀਗਾ ਅਤੇ ਕਰਮਚਾਰੀਆਂ ਦੀਆਂ ਮੰਗਾਂ ਅਤੇ ਕਿਰਤ ਕਾਨੂੰਨ ਲਾਗੂ ਕਰਾਉਣ ਲਈ ਅਤੇ ਜਾਬਰੀ ਜਿਹੜੇ ਮੁਲਾਜ਼ਮਾਂ ਨੂੰ ਬਦਲਾਖੋਰੀ ਦੀ ਨੀਤੀ ਕਾਰਨ ਦੂਸਰੇ ਸੂਬਿਆਂ ਵਿੱਚ ਟ੍ਰਾਂਸਫਰ ਕੀਤਾ ਜਾ ਰਿਹਾ ਉਹਨਾਂ ਨੂੰ ਰੋਕਣ ਸੰਬੰਧੀ। ਪਰ ਜਿਹੜਾ ਹੈਗਾ ਇੱਥੋਂ ਦਾ ਟੋਲ ਪਲਾਜ਼ਾ ਕੰਪਨੀ ਦਾ ਗੁੰਡਾ ਰਾਜ ਆ, ਪ੍ਰਸ਼ਾਸਨ ਦੇ ਨਾਲ ਮਿਲਟ ਕਰਕੇ ਇਕਜੁੱਟ ਹੋ ਕੇ ਇਹਨਾਂ ਨੇ ਜਿਹੜਾ ਧਾਰ ਲਿਆ ਕਿ ਜਿਹੜਾ ਮੁਲਾਜ਼ਮਾਂ ਨੂੰ ਉਹ ਬਣਦੇ ਹੱਕ ਨਹੀਂ ਦੇਣੇ ਹੈਗੇ, ਉਲਟਾ ਹੱਕ ਮੰਗਣ ਵਾਲੇ ਜਿਹੜੇ 7 ਟੋਲ ਪਲਾਜ਼ਾ ਦੇ ਮੁਲਾਜ਼ਮ ਨੇ ਉਹਨਾਂ ਮੁਲਾਜ਼ਮਾਂ ਦੇ ਉੱਪਰ ਜਿਹੜਾ ਹੈਗਾ 107 ਅਤੇ 150 ਧਾਰਾ ਤਹਿਤ ਇਹਨਾਂ ਨੇ ਪਰਚਾ ਦਰਜ ਕੀਤਾ। ਅਸੀਂ ਕੱਲ੍ਹ ਵੀ ਜਿਹੜਾ ਐਸਡੀਐਮ ਸਾਹਿਬ ਨੂੰ ਮਿਲੇ ਸੀ, ਪਰ ਜਿਹੜਾ ਹੈਗਾ ਕੋਈ ਵੀ ਮਾਮਲਾ ਸੰਬੰਧੀ ਕਿਸੇ ਵੀ ਤਰ੍ਹਾਂ ਦਾ ਅਜੇ ਤੱਕ ਜਿਹੜਾ ਹੈਗਾ ਪ੍ਰਸ਼ਾਸਨ ਨੇ ਸਾਡੇ ਹਾਕੀ ਪ੍ਰਤੀ ਜਿਹੜਾ ਹੈਗਾ ਆਵਾਜ਼ ਨੂੰ ਨਹੀਂ ਸੁਣਿਆ ਹੈਗਾ। ਪਰ ਹੁਣ ਅਸੀਂ ਜਿਹੜਾ ਹੈਗਾ ਏਡੀਸੀ ਸਾਹਿਬ ਨੂੰ ਤਾਂ ਡੀਸੀ ਸਾਹਿਬ ਨੂੰ ਜਿਹੜਾ ਹੈਗਾ ਮੰਗ ਪੱਤਰ ਦਿਆ ਹੈਗਾ ਜਥੇਬੰਦੀਆਂ ਵੱਲੋਂ। ਅੱਜ ਵੱਖ ਵੱਖ ਪੰਜਾਬ ਭਰ ਦੇ ਟੋਲ ਪਲਾਜ਼ਾ ਕਰਮਚਾਰੀਆਂ ਵੱਲੋਂ ਅਤੇ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਇੱਥੇ ਜਿਹੜਾ ਸਵੇਰ ਤੋਂ ਹੀ ਧਰਨਾ ਲਾ ਕੇ ਰੱਖਿਆ ਹੋਇਆ ਅਤੇ ਅਸੀਂ ਆਪਣੀ ਮੰਗ ਰੱਖਦੇ ਹਾਂ ਕਿ ਜਿਹੜਾ ਪਰਚਾ ਹੈ ਉਹਨੂੰ ਰੱਦ ਫੌਰੀ ਕੀਤਾ ਜਾਵੇ ਅਤੇ ਜਿਹੜੇ ਮੁਲਾਜ਼ਮਾਂ ਦਾ ਕਰੋੜਾਂ ਰੁਪਇਆ ਇਸ ਕੰਪਨੀ ਨੇ ਗਵਣ ਕੀਤਾ ਹੋਇਆ ਅਤੇ ਹੋਰ ਜਿਹੜੀ ਲੁੱਟ ਟੋਲ ਪਲਾਜ਼ਾ 'ਤੇ ਕੰਪਨੀ ਕਰ ਰਹੀ ਆ ਉਹ ਲੁੱਟ ਨੂੰ ਰੋਕਿਆ ਜਾਵੇ। ਲੋਕਾਂ ਦੀ ਲੁੱਟ ਹੋਣ ਨਹੀਂ ਦੇਵਾਂਗੇ। ਇਹਦਾ ਮਤਲਬ ਇਹ ਨਹੀਂ ਜੇ ਅਸੀਂ ਟੋਲ ਪਲਾਜ਼ਾ ਦੇ ਮੁਲਾਜ਼ਮ ਆ ਸਾਡੇ ਉੱਤੇ ਪ੍ਰੈਸ਼ਰ ਪਾ ਕੇ ਲੋਕਾਂ ਤੋਂ ਧੱਕੇ ਨਾਲ ਲੋਕਾਂ ਦੀਆਂ ਜੇਬਾਂ 'ਚ ਪੈਸੇ ਕਢਾਏ ਜਾ ਰਹੇ ਨੇ, ਪਰ ਅਸੀਂ ਉਹ ਇੱਦਾਂ ਨਹੀਂ ਕਰਾਂਗੇ। ਜਥੇਬੰਦਕ ਤੌਰ 'ਤੇ ਅਸੀਂ ਜਿਹੜਾ ਹੈਗਾ ਵਰਕਰਾਂ ਦੀ ਹਮਾਇਤ 'ਤੇ ਹਾਂ ਅਤੇ ਹੱਕ ਸੱਚ ਦੀ ਲੜਾਈ ਲਈ ਅਸੀਂ ਖੜ੍ਹੇ ਹਾਂ ਅਤੇ ਆਪਣੇ ਅਧਿਕਾਰ ਲੈ ਕੇ ਸੱਦਾਂਗੇ। ਭਾਰਤੀ ਸੰਵਿਧਾਨ ਇਸ ਗੱਲ 'ਤੇ ਸਾਨੂੰ ਇਜਾਜ਼ਤ ਮੌਲਿਕ ਅਧਿਕਾਰ ਮੰਗਣ ਦਾ ਅਧਿਕਾਰ ਦਿੰਦਾ, ਅਸੀਂ ਉਸ ਦੇ ਪ੍ਰਤੀ ਹੀ ਉਸਦੇ ਗਾਈਡਲਾਈਨ ਦੇ ਮੁਤਾਬਕ ਹੀ ਆਪਣੇ ਹੱਕ ਮੰਗ ਰਹੇ ਹਾਂ। ਅੱਜ ਜਿਹੜਾ ਇੱਕ ਮੰਗ ਪੱਤਰ ਹੈ ਕਿਸਾਨ ਯੂਨੀਅਨ ਵੱਲੋਂ ਜਿਹੜਾ ਦਿੱਤਾ ਗਿਆ ਹੈ, ਬੇਸਿਕਲੀ ਇਹਨਾਂ ਨੇ ਮੰਗ ਕੀਤੀ ਹੈ ਕਿ ਜਿਹੜਾ ਟੋਲ ਪਲਾਜ਼ਾ ਵਰਕਰ ਯੂਨੀਅਨ ਹੈਗੀ ਹੈ ਉਹਦੇ ਵਿੱਚ ਕੰਪਨੀ ਦਾ ਜਿਹੜਾ ਹੈਗਾ ਲੈ ਕੇ ਅਤੇ ਜਿਹੜੇ ਮੁਲਾਜ਼ਮ ਨੂੰ ਲੈ ਕੇ ਕੁਛ ਇਸ਼ੂ ਹੈਗਾ, ਕੁਛ ਇਹਨਾਂ ਦੇ ਪੁਲਿਸ ਵੱਲੋਂ 751 ਜਿਹੜੀ ਕੀਤੀ ਗਈ ਹੈ, ਸੋ ਉਹਦੇ ਤਹਿਤ ਜਿਹੜਾ ਕਿਸਾਨ ਯੂਨੀਅਨ ਹੈ ਉਹਨਾਂ ਨੇ ਜਿਹੜੇ ਕਿਸਾਨ ਜਿਹੜੇ ਹੈਗੇ ਆ ਟੋਲ ਪਲਾਜ਼ਾ ਦੇ ਵਰਕਰ ਨੇ ਉਹਨਾਂ ਨਾਲ ਹਮਦਰਦੀ ਪ੍ਰਗਟ ਕਰਦੇ ਹੋਏ ਉਹਨਾਂ ਨੇ ਮੰਗ ਕੀਤੀ ਹੈ ਕਿ ਜਿਹੜਾ ਕੰਪਨੀ ਵੱਲੋਂ ਜਿਹੜਾ ਪੁਲਿਸ ਐਕਸ਼ਨ ਕਰਵਾਇਆ ਗਿਆ ਇਹ ਜਿਹੜਾ ਬਿਲਕੁਲ ਜਾਇਜ਼ ਨਹੀਂ ਹੈ ਅਤੇ ਉਹਨਾਂ ਨੇ ਡੀ ਸਾਹਿਬ ਦੇ ਅੱਗੇ ਰਿਕੁਐਸਟ ਕੀਤੀ ਹੈ ਕਿ ਪੁਲਿਸ ਨੂੰ ਹਦਾਇਤ ਦਿੱਤੀ ਜਾਏ ਕਿ ਜਿਹੜਾ ਇਹ ਜੋ ਵੀ 751 ਦੀ ਕਾਰਵਾਈ ਕੀਤੀ ਉਹਨੂੰ ਖਾਰਜ ਕੀਤੀ ਜਾਏ ਅਤੇ ਜਿਹੜਾ ਮੁਲਾਜ਼ਮਾਂ ਨੂੰ ਉਹਨਾਂ ਬਣਦਾ ਹੱਕ ਜਿਹੜਾ ਦਿਵਾਇਆ ਜਾਏ। ਜਿਨ੍ਹਾਂ ਨੇ ਬਹੁਤ ਸ਼ਕਲ ਝੱਲ ਰਹੇ ਸੀ ਕਾਫੀ ਦਿਨਾਂ ਤੋਂ ਟੋਲ ਪਲਾਜ਼ੇ ਤੇ ਕਰੋਸਿੰਗ ਕਰਦੇ ਆ, ਉਹਨਾਂ ਨਾਲ ਤੁਸੀਂ ਲੜੋ। ਰਾਤ ਤੋਂ ਦਿਨ ਤੱਕ 24 ਘੰਟੇ ਲੁੱਟ ਕਰਨੀ ਹੈ, ਉਹ 5-7 ਹਜ਼ਾਰ ਤਨਖਾਹ ਵਾਲਾ ਸਿਰਕਾ ਨੂੰ ਕਰਾਵੇ। ਦੁੱਖ ਵਾਲੀ ਗੱਲ ਹੈ, ਨਾ ਸਹਿਣ ਯੋਗ ਹੈ, ਇਹ ਬਹੁਤ ਵੱਡੀ ਖੁਸ਼ੀ ਵਾਲੀ। ਸਾਡੀ ਜਥੇਬੰਦੀ ਨੂੰ ਵੀ ਬਹੁਤ ਹਨੇਰੇ 'ਚ ਸੁਨਾਹ ਲੱਗਾ ਰਾਤੀ ਔਰ ਸਵੇਰੇ ਤੁਹਾਡੇ ਅੱਜ ਅਸੀਂ ਵੀ ਬਹੁਤ ਹੀ ਨਹੀਂ ਤਾਂ 500 ਦੀ ਗਿਣਤੀ 'ਤੇ ਤੁਹਾਡੇ 'ਚ ਸ਼ਮੂਲੀਅਤ ਕਰਦੇ। ਦਾ ਰੋਸ ਧਰਨਾ ਨਹੀਂ, ਆਉਣ ਵਾਲੇ ਸਮੇਂ 'ਚ ਲੰਮੀਆਂ ਲੜਾਈਆਂ ਲੜਨ ਵਾਲਾ ਧਰਨਾ ਹੈ, ਜਿਨ੍ਹਾਂ ਦਾ ਏਡੀਆਂ ਏਡੀਆਂ ਵੱਡੀਆਂ ਕੰਪਨੀਆਂ ਹੈ, ਜਿਨ੍ਹਾਂ ਦਾ ਸਾਰੀ ਦੁਨੀਆਂ 'ਚ